ਦੂਆ ਬਲੂ ਜਿਹੜਾ ਆਪ ਆ ਆਹੋ ਉਹ ਜਿਹੜੀ ਬੱਗੀ ਆ ਉਹ ਛਤਰੀ ਵਾਲੀ ਉਹ ਮੇਰੇ ਗੱਲ ਕੋਸ਼ਿਸ਼ ਕਰਦੀ ਹਾਂ ਇਹ ਵੀ ਉਹ ਰੋਡ ਦੇ ਗੱਪੇ ਸੀ ਛਤਰੀ ਦੀ ਚੰਗੀ ਨਹੀਂ ਸੀ ਲੱਗਦੀ ਥੋੜੀ ਕੀ ਕਿਹਾ ਹੁਣ ਛਤਰੀ ਫੇ ਉੱਥੇ ਹੀ ਕਰਦੀ ਮੈਂ ਇੱਧਰ ਸਟੋਰ ਦਾ ਰਸਤਾ ਕੋਈ ਐਵੇਂ ਕੋਲ ਆ ਕੇ ਪੰਪ ਵਾਲੇ ਲੱਗੇ ਹੋਏ ਆ ਤੇ ਵੀ ਤਰ੍ਹਾਂ ਕੀਤੀ ਹੋਈ ਰੰਗਾ ਤੋਂ ਕੋਈ ਹੀ ਨਹੀਂ ਸਾਰੇ ਲਗਾ ਨਵੀਆਂ ਪੌੜੀਆਂ ਪਈਆਂ Good one.